स्टूडेंट वेलकम टू माई यूट्यूब चैनल ढिल्लो एडू पॉइंट। स्टूडेंट सपीड रिप्लस बी ने एक होर जड़ी हैगी भर्ती अनाउंस की है जिदा इश्तहार नंबर 7 of 2024 है। तो ये टोटल 69 दे अराउंड है जड़ियाँ पोस्टा ने। तो ये जी एक पोस्ट कोई भी ग्रैजुएशन आई कॉमन ग्रैजुएशन चाहिए आ, पर कुछ पोस्टा इदा दिया भी ने जिन्हां लिए अलग अलग क्वालिफिकेशन आते उन्हां बारे आप जिहड़ा हैगा डिस्कस करांगे। ठीक है जी। तो ये जिहड़ी अप्लाई करन दी डेट आ स्टार्ट हो गई आ 21 अगस्त 2024 तो। लास्ट डेट आ जिहड़ी तुहाडी अप्लाई करन दी वो हैगी आ 17 सितंबर 2024 शाम नूं 5 बजे तक। ठीक है जी। तो 20 सितंबर तक तुसी फीस आ जिहड़ी वो भर सकते हो। ठीक है जी। तो उस तो बाद करैक्शन पोर्टल जिहड़ा ओपन होगा भी जे किसी का कुछ गलत हो गया तो करैक्शन कर सकते हो तुसी। ठीक है जी। वो 3-4 दिन वो जिहड़ा ओपन आ वो रहूगा। ठीक है जी। तो आ पोस्टा दी हैगी आ SDO दियां 2 पोस्टा ने, सब डिविजनल ऑफिसर सिविल 2 पोस्टा ने, जूनियर ऑडिटर दियां 14 पोस्टा ने, एग्जीक्यूटिव असिस्टेंट दियां 6 पोस्टा ने। आ डिपार्टमेंट लिखे भी कि डिपार्टमेंट दे विच आ। ते अगे अंकड़ा ऑफिसर दियां पोस्टा ने, असिस्टेंट मैनेजर IT दियां पोस्टा, फील्ड इन्वेस्टिगेटर दियां पोस्टा ने, खजाना ऑफिसर दियां पोस्टा हैगियां 36, सैक्शन अफसर दियां पोस्टा ने 4, सैक्शन अफसर बिजली दे विच ने 3 पोस्टा। तो अगे हैगा कैटागरी दे अकॉर्डिंग हैगियां ने पोस्टा, ये तुसी एक बार जरूर चैक कर लियो है ना भी किन्ना ली किन्नी केड़ी केड़ी सीट हैगी है। तो आह रिजर्वेशन लई लिखा होया आ। तो अगे जे आपां गल करिए इन्हां दी तुहाडे कैटागरी कोड ने, तो अगे हैगी तुहाडी तनखाह दा उन्होंने डिटेल दित्ती हुई है जिहड़ी SDO दी 47,600 होगी 6 पे लेवल दे अकॉर्डिंग। जूनियर ऑडिटर दी 35,400 होएगी। एग्जीक्यूटिव असिस्टेंट दी है जिहड़ी सेवें पे कमीशन दे अकॉर्डिंग 35,400 होएगी। अंकड़ा अफसर दी 44,900, असिस्टेंट मैनेजर IT दी 47,600। इदा तुसी सारयां दी चैक कर लियो। जिदा खजाना अफसर जिहड़ी कि सारे कोई भी ग्रैजुएशन वाला फिल कर सकता, तो उहदी डिटेल इह है जी। तो तनखाह होएगी उहदी 35,400। ठीक है। बाकी आ पोस्ट दे अकॉर्डिंग नाल तनखाह लिखी हुई आ, तुसी जिहड़े जिहड़े लई अप्लाई करना वह देख लियो। तो हुण आ गई क्वालिफिकेशन जिहड़ी SDO दी पोस्ट आ उहदे लई तां तुसी सिविल इंजीनियर कीती होनी चाहीदी आ 2nd क्लास दे विच। ठीक है जी। तो तुहानू मिनीमम 2 साल का एक्सपीरियंस होना चाहिए एज़ SDO और 5 या 5 साल का होना चाहिए सैक्शन ऑफिसर सेंट्रल गवर्नमेंट दे विच जां स्टेट गवर्नमेंट दे विच। ठीक है। जां तुहाडे कोल डिप्लोमा होना चाहिए सिविल इंजीनियर दे विच, इंजीनियरिंग दे विच, सिविल इंजीनियरिंग दे विच डिप्लोमा होना चाहिए तुहाडे कोल। ठीक है जी। तो एक्सपीरियंस होना चाहिए घट्टो घट 7 साल का तुहाडे कोल एज़ अ सैक्शन ऑफिसर सेंट्रल गवर्नमेंट दे विच, स्टेट गवर्नमेंट दे विच जां किसी गवर्नमेंट इंस्टीट्यूशन दे विच। ठीक है जी।
ਅਤੇ ਐਗਜ਼ੀਕਿਊਟਿਵ ਅਸਿਸਟੈਂਟ ਲਈ ਤੁਸੀਂ ਬੈਚਲਰ ਡਿਗਰੀ ਕੀਤੀ ਹੋਣੀ ਚਾਹੀਦੀ ਹੈ ਕੋਈ ਵੀ, ਠੀਕ ਆ। ਕੰਪੀਟੀਟਿਵ ਟੈਕ ਜਿਹੜਾ ਟੈਸਟ ਆ ਤੁਹਾਡਾ ਉਹ ਹੋਏਗਾ, ਅਤੇ 120 ਘੰਟੇ ਦਾ ਕੰਪਿਊਟਰ ਦਾ ਸਰਟੀਫਿਕੇਟ ਤੁਹਾਡੇ ਕੋਲ ਉਹ ਹੋਣਾ ਚਾਹੀਦਾ ਵਾ, ISO ਸਰਟੀਫਾਈਡ ਜਾਂ ਓ ਲੈਵਲ ਦਾ ਜਿਹੜਾ ਕੰਪਿਊਟਰ ਦਾ ਸਰਟੀਫਿਕੇਟ ਤੁਹਾਡੇ ਕੋਲ ਇਹ ਹੋਣਾ ਚਾਹੀਦਾ ਆ, ਠੀਕ ਹੈ ਜੀ। ਅਤੇ ਅੱਗੇ ਆ ਗਈ ਅੰਕੜਾ ਔਫਿਸਰ। ਜਿਹੜਾ ਅੰਕੜਾ ਔਫਿਸਰ ਆ ਇਹਦੇ ਵਿੱਚ ਤੁਸੀਂ MA ਕੀਤੀ ਹੋਣੀ ਚਾਹੀਦੀ ਆ, ਮਾਸਟਰ ਡਿਗਰੀ ਕੀਤੀ ਹੋਣੀ ਚਾਹੀਦੀ ਆ ਇਕਨੋਮਿਕਸ ਦੇ ਵਿੱਚ ਜਾਂ ਮੈਥ ਦੇ ਵਿੱਚ ਜਾਂ ਕਮਰਸ ਦੇ ਵਿੱਚ। ਸਟੈਟ ਐਜ਼ ਆ ਪੇਪਰ ਹੋਣਾ ਚਾਹੀਦਾ ਵਿੱਚ ਮਾਸਟਰ ਡਿਗਰੀ 'ਚ ਤੁਹਾਡੇ ਕੋਲ, ਠੀਕ ਹੈ ਜੀ। ਅਤੇ ਅਸਿਸਟੈਂਟ ਮੈਨੇਜਰ IT ਦੇ ਲਈ ਤੁਸੀਂ ਇੰਜੀਨੀਅਰਿੰਗ ਦੀ ਡਿਗਰੀ ਕੀਤੀ ਹੋਣੀ ਚਾਹੀਦੀ ਆ। ਫੀਲਡ ਇਨਵੈਸਟੀਗੇਸ਼ਨ ਲਈ ਫੀਲਡ ਇਨਵੈਸਟੀਗੇਟਰ ਲਈ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਗ੍ਰੈਜੂਏਸ਼ਨ ਇਕਨੋਮਿਕਸ ਦੇ ਨਾਲ, ਮੈਥ ਦੇ ਨਾਲ ਜਾਂ ਸੋਸ਼ਲ ਸਾਇੰਸ ਦੇ ਨਾਲ, ਮਤਲਬ ਸਟੈਟ ਦਾ ਇੱਕ ਸਬਜੈਕਟ ਦੇ ਨਾਲ ਗ੍ਰੈਜੂਏਸ਼ਨ ਤੁਹਾਡੀ ਹੋਣੀ ਚਾਹੀਦੀ ਆ। ਅਤੇ ਹੁਣ ਗੱਲ ਕਰਦੇ ਹਾਂ ਖਜ਼ਾਨਾ ਔਫਿਸਰ ਦੀ, ਜਿਹਦੀਆਂ ਸਭ ਤੋਂ ਜ਼ਿਆਦਾ ਪੋਸਟਾਂ ਵੀ ਆ ਇਹਦੇ ਵਿੱਚ, ਅਤੇ ਉਹਦੇ ਲਈ ਸਾਰੇ ਹੀ ਐਲੀਜੀਬਲ ਆ। ਕੋਈ ਵੀ ਤੁਸੀਂ ਡਿਗਰੀ ਕੀਤੀ ਹੋਵੇ ਗ੍ਰੈਜੂਏਸ਼ਨ ਦੀ ਉਹਦੇ ਲਈ ਤੁਸੀਂ ਐਲੀਜੀਬਲ ਹੋ, ਠੀਕ ਹੈ ਜੀ। ਦੇਖੋ ਇਹਨਾਂ ਨੇ ਕੀ ਲਿਖਿਆ ਹੋਇਆ, ਇਹਨਾਂ ਨੇ ਲਿਖਿਆ ਹੋਇਆ ਵੀ ਗ੍ਰੈਜੂਏਟ ਆਫ ਰਿਕੋਗਨਾਈਜ਼ਡ ਯੂਨੀਵਰਸਿਟੀ ਪ੍ਰੈਫਰੈਂਸ ਦਿੱਤੀ ਜਾਊਗੀ ਕਮਰਸ ਸਟੂਡੈਂਟ ਨੂੰ। ਕਮਰਸ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਜਿਹੜੀ ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾਊਗੀ। ਉਹ ਕਿੱਥੇ ਦਿੱਤੀ ਜਾਊਗੀ, ਮੰਨ ਲਓ ਲਾਸਟ ਰੈਂਕ 'ਤੇ ਕੋਈ ਬੰਦਾ ਆ, ਠੀਕ ਆ, ਉਹ ਇੱਕ ਆਰਟਸ ਵਾਲਾ ਹੋ ਗਿਆ ਅਤੇ ਇੱਕ ਕਮਰਸ ਵਾਲਾ ਹੋ ਗਿਆ, ਜੇ ਉਹਨਾਂ ਦੋਨਾਂ ਦੇ ਨੰਬਰ ਸੇਮ ਆ, ਸੇਮ ਨੰਬਰ ਆ ਦੋਨਾਂ ਦੇ, ਅਤੇ ਉਹਨਾਂ ਦੇ ਵਿੱਚ ਰੱਖਣਾ ਤਾਂ ਹੁਣ ਇੱਕ ਹੀ ਆ, ਤਾਂ ਉਹਦੇ ਵਿੱਚ ਪ੍ਰੈਫਰੈਂਸ ਹੈਗੀ ਜਿਹੜੀ ਕਮਰਸ ਵਾਲੇ ਨੂੰ ਦਿੱਤੀ ਜਾਊਗੀ, ਠੀਕ ਹੈ ਜੀ। ਅਦਰਵਾਈਜ਼ ਜੇ ਤੁਸੀਂ ਆਰਟਸ ਵਾਲੇ ਹੋ ਜਾਂ ਕਿਸੇ ਵੀ ਗ੍ਰੈਜੂਏਸ਼ਨ ਵਾਲੇ ਹੋ, ਜੇ ਤੁਹਾਡੇ ਨੰਬਰ ਉਹਨਾਂ ਤੋਂ ਵੱਧ ਆ ਤਾਂ ਪ੍ਰੈਫਰੈਂਸ ਤੁਹਾਨੂੰ ਹੀ ਮਿਲੂਗੀ। ਜੇ ਉਹ ਇੱਦਾਂ ਨਹੀਂ ਹੈ ਵੀ ਕਮਰਸ ਵਾਲੇ ਦੇ ਨੰਬਰ ਘੱਟ ਹੈ ਤਾਂ ਵੀ ਉਹਨੂੰ ਪ੍ਰੈਫਰੈਂਸ ਮਿਲੂਗੀ, ਨੋ, ਜੇ ਤੁਹਾਡੇ ਨੰਬਰ ਵਧੀਆ ਤਾਂ ਤੁਹਾਨੂੰ ਹੀ ਪ੍ਰੈਫਰੈਂਸ ਮਿਲੂਗੀ। ਹਾਂ, ਬਟ ਜੇਕਰ ਤੁਹਾਡੇ ਨੰਬਰ ਸੇਮ ਆ ਗਏ ਦੋਨਾਂ ਦੇ, ਦੋ ਜਣਿਆਂ ਦੇ ਸੇਮ ਆ ਗਏ, ਤਾਂ ਫਿਰ ਉਹਦੇ ਵਿੱਚ ਕਮਰਸ ਵਾਲੇ ਨੂੰ ਮਿਲੂਗੀ ਪ੍ਰੈਫਰੈਂਸ, ਠੀਕ ਹੈ ਜੀ। ਇਹਦੇ ਵਿੱਚ ਆ ਡਾਊਟ ਸੀਗਾ ਸਭ ਦਾ, ਅਤੇ ਇਹ ਤੁਸੀਂ ਚੈੱਕ ਕਰ ਲਿਓ, ਹੈ ਨਾ। ਤਾਂ ਕਰਕੇ ਜ਼ਰੂਰ ਅਪਲਾਈ ਕਰਿਓ, ਸਾਰੇ ਕਰ ਸਕਦੇ ਆ। ਅਤੇ ਏਜ ਆ ਜਿਹੜੀ ਤੁਹਾਡੀ 1 ਜਨਵਰੀ 2024 ਦੇ ਅਕੋਰਡਿੰਗ ਮਿਨੀਮਮ 18 ਸਾਲ ਹੋਣੀ ਚਾਹੀਦੀ ਆ, ਮੈਕਸੀਮਮ 37 ਸਾਲ ਹੋਣੀ ਚਾਹੀਦੀ ਆ ਜਨਰਲ ਕੈਟਾਗਰੀ ਲਈ, ਅਤੇ ਰਿਜ਼ਰਵ ਕੈਟਾਗਰੀ ਲਈ 42 ਸਾਲ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਅਤੇ ਹੈਂਡੀਕੈਪ ਲਈ 47 ਸਾਲ, ਅਤੇ ਤੁਸੀਂ ਚੈੱਕ ਕਰ ਲਿਓ। ਜਿਹੜੇ ਜੋਬ ਕਰਦੇ ਉਹਨਾਂ ਨੂੰ NOC ਲੈਣੀ ਪੈਂਦੀ ਆ, ਤੁਹਾਨੂੰ ਪਤਾ ਹੀ ਉਹ ਤਾਂ। ਗੱਲ ਕਰੀਏ ਆਪਾਂ ਫੀਸ ਦੀ, ਤਾਂ ਫੀਸ ਆ ਜਿਹੜੀ PWSB ਨੇ ਸੇਮ ਹੀ ਰੱਖੀ ਹੁੰਦੀ ਆ ਹਰੇਕ ਦੀ, ਸਾਰੇ ਪੇਪਰਾਂ ਦੀ ਸੇਮ ਹੀ ਹੁੰਦੀ ਆਲਮੋਸਟ ਉਹਨਾਂ ਦੀ। ਜਿੱਦਾਂ ਜਨਰਲ ਕੈਟਾਗਰੀ ਲਈ 1000 ਰੁਪਿਆ, ਰਿਜ਼ਰਵ ਲਈ 250, ਐਕਸ ਸਰਵਿਸਮੈਨ ਲਈ ਅਤੇ ਡਿਪੈਂਡੈਂਟ ਲਈ ਹੈਗੀ ਆ 200, ਹੈਂਡੀਕੈਪ ਲਈ 500 ਆ, ਠੀਕ ਹੈ। ਜਿਹੜੀ ਇੱਕ ਵਾਰੀ ਤੁਸੀਂ ਫੀਸ ਪੇ ਕਰਤੀ ਉਹ ਕਿਸੇ ਵੀ ਹਾਲਤ 'ਚ ਰਿਫੰਡ ਆ ਜਿਹੜੀ ਉਹ ਨਹੀਂ ਹੋਣੀ, ਠੀਕ ਹੈ। ਆ ਕੁਛ ਪੋਸਟਾਂ ਇੱਦਾਂ ਦੀਆਂ ਨੇ ਜਿਨ੍ਹਾਂ ਦੇ ਵਿੱਚ ਤੁਹਾਨੂੰ ਮਤਲਬ ਮੈਰਿਟ ਬਣਨ ਤੋਂ ਬਾਅਦ 'ਚ ਤੁਹਾਡੀ ਜਿਹੜਾ ਤੁਹਾਡਾ ਟਾਈਪਿੰਗ ਟੈਸਟ ਵੀ ਹੋਊਗਾ ਉਹਦੇ ਬਾਰੇ ਆ ਲਿਖਿਆ ਹੋਇਆ, ਇੱਕ ਵਾਰੀ ਤੁਸੀਂ ਪੜ੍ਹ ਲਿਓ, ਹੈ ਨਾ, ਕਿਹੜੀਆਂ ਕਿਹੜੀਆਂ ਲਈ ਉਹਨਾਂ ਨੇ ਲਿਖਿਆ ਹੋਇਆ ਵਾ। ਹੁਣ ਤਾਂ ਪਰ ਮੈਕਸੀਮਮ ਦੇ ਵਿੱਚ PWSB ਲੈ ਹੀ ਰਹੀ ਆ ਟਾਈਪਿੰਗ ਟੈਸਟ, ਅਤੇ ਆ ਬਾਕੀ ਇਹਨਾਂ ਨੇ ਤਾਂ ਪੋਸਟਾਂ ਬਾਰੇ ਲਿਖਿਆ ਹੋਇਆ, ਦੋ ਪੋਸਟਾਂ ਬਾਰੇ ਵੀ ਇਹਨਾਂ ਦਾ ਹੋਏਗਾ, ਇੰਗਲਿਸ਼ ਅਤੇ ਪੰਜਾਬੀ 'ਚ ਦੋਵਾਂ 'ਚ ਜਿਹੜਾ ਹੋਊਗਾ ਤੁਹਾਡਾ ਟਾਈਪਿੰਗ ਟੈਸਟ ਆ ਜਿਹੜਾ ਹੋਏਗਾ। ਅਤੇ ਆ ਵੈਬਸਾਈਟ ਆ ਜਿੱਥੇ ਜਾ ਕੇ ਤੁਸੀਂ
ਅਪਲਾਈ ਕਰਨਾ ਹੈ, ਠੀਕ ਹੈ। ਅਤੇ ਅਪਲਾਈ ਕਰਨ ਦੇ ਟਾਈਮ ਉਹ ਦੇਖ ਲਿਆ ਕਰੋ ਐਡਵਰਟਾਈਜ਼ਮੈਂਟ, ਜਿੱਦਾਂ ਇਹਦਾ 7 of 2024 ਹੈ ਨਾ, ਅਤੇ ਉਹ 'ਤੇ ਕਲਿੱਕ ਕਰਕੇ ਤੁਸੀਂ ਅਪਲਾਈ ਜਿਹੜਾ ਕਰਨਾ ਹੁੰਦਾ ਵਾ, ਅਪਲਾਈ ਕਰਨ ਦਾ ਜਿਹੜਾ ਮੈਂ ਤੁਹਾਨੂੰ ਆਲਰੇਡੀ ਦੱਸ ਦਿੱਤਾ ਇੱਕ ਵਾਰੀ ਸਾਰਾ, ਹੈ ਨਾ, ਪੜ੍ਹ ਕੇ ਫਿਰ ਜ਼ਰੂਰ ਕਰਿਓ ਅਪਲਾਈ। ਜੇ ਕਿਸੇ ਦਾ ਵੀ ਕੋਈ ਵੀ ਡਾਊਟ ਵਗੈਰਾ ਹੁੰਦਾ ਆ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਅਤੇ ਇੱਦਾਂ ਹੀ ਹੋਰ ਗਵਰਨਮੈਂਟ ਜੋਬ ਦੇ ਅਪਡੇਟ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਥੈਂਕ ਯੂ ਸੋ ਮੱਚ।